पंजाब दी हाकी टीम ने 55 वर्ग विच सोने दा ते 45 वर्ग विच चांदी दा तगमा हासिल कीता। 10 खिलाड़ी समराला तो। 7 श्री अकाल जी, मैं हां बिक्रमजीत सिंह ते तुसी देख रहे हो दद्दा टीवी NRI। दिल्ली विच होईयां तीसरियां मास्टर गेम दे विच पंजाब दी हाकी टीम ने 55 वर्ग विच सोने दा ते 45 वर्ग विच चांदी दा तगमा हासिल कीता। ए हाकी दी टीम विच तकरीबन 10 खिलाड़ी जो हन ओ समराला इलाके दे हन। अज इन्हां खिलाड़ियां दा दिल्ली तो वापस परतन उत्ते समराला वासियां वल्लों भरमा स्वागत कीता गया। समराला दे किंडर गार्डन स्कूल विच एक स्वागत समागम विच एडवोकेट दिलजीत शाही, शाही स्पोर्ट्स अकैडमी तो गुरवीर शाही अते समराला नगर कौंसल दे प्रधान करणवीर सिंह तिल्लो, साबका विधायक अमरीक सिंह तिल्लो, साबका विधायक जगजीवन सिंह खीरनिया, किंडर गार्डन स्कूल दे मैनेजमेंट टीम, ज्ञानी महेंद्र सिंह पंगला, साबका प्रधान नगर कौंसल समराला अते होर भी शहर वासियां वल्लों उन्हां दा भरवां स्वागत कीता गया। पंजाब हाकी टीम विच समराला दे 10 खिडारियां दे नाम शमी दुआ, दिलजीत शाही, डॉक्टर हरदीप शाही, रुपिंदर सिंह गिल, ध्यान सिंह, गुरप्रीत बेदी, रजिंदर कुमार, शरिंदर सिंह उटाला, परमिंदर सिंह गोलू रामपुर, मनदीप सिंह सन। नेशनल पद्धर ते जो तीजी खेलो मास्टर्स गेम्स हुईयां ने, जो कि सीनियर प्लेयर्स वास्ते जिन्हां नूं आम तौर पर कोई प्लेटफॉर्म नहीं मिलता कुछ उम्र तो बाद, उन्हां वास्ते सरकार वल्लों एक प्लेटफॉर्म बनाया गया और उस प्लेटफॉर्म ते नैशनल लैवल ते जाके समराले दे 8 प्लेयर जिहड़े हैगे ने, 8 या 10 प्लेयर समराले हल्के दे, ओह समराले दा नाम रोशन करके आए ने। 55 साल और 45 साल की उम्र च गोल्ड मैडल और सिल्वर मैडल जिहड़ा है वो लैके आए हैं और इस खुशी नूं सांझी करन वास्ते समराले दे जिहड़े उभरी शख्सियतां सी इन्हां च ज्ञानी भंगला जी, जगजीवन सिंह खीरनिया साहब साबका MLA, एडवोकेट शाही साहब, शाही स्पोर्ट्स कंपलैक्स तो शाही स्पोर्ट्स अकैडमी तो शाही जी, ये सारे रल मिल के इन्होंने प्रोग्राम बनाया और ਸਾਡੇ ਖਿਡਾਰੀ ਸਾਥੀਆਂ ਨੂੰ, ਸੀਨੀਅਰ ਖਿਡਾਰੀ ਸਾਥੀਆਂ ਨੂੰ ਪ੍ਰੇਰਨਾ ਔਰ ਉਤਸ਼ਾਹ ਕਰਨ ਦੇਣ ਵਾਸਤੇ ਅਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਸਵਾਗਤ ਕਰਨ ਵਾਸਤੇ ਪਹੁੰਚੇ। ਜ਼ਰੂਰੀ ਹੈ, ਗੱਲਾਂ ਬਹੁਤ ਹੀ ਕਰਨੀਆਂ ਨੇ, ਇਹ ਜਿਹੜੇ ਛੋਟੇ ਛੋਟੇ ਪ੍ਰੋਗਰਾਮ ਨੇ, ਛੋਟੇ ਛੋਟੀਆਂ ਜਿਹੜੀਆਂ ਇਹ ਜੋ ਸੰਕੇਤ ਹੁੰਦੇ ਨੇ, ਇਹ ਦੇਣੇ ਬੜੇ ਜ਼ਰੂਰੀ ਹੁੰਦੇ ਨੇ, ਜਿਨ੍ਹਾਂ ਕਰਕੇ ਇਹਨਾਂ ਦਾ ਵੀ ਜਿਹੜਾ ਹੌਸਲਾ ਹੈ ਉਹ ਵੱਧਦਾ ਹੈ ਔਰ ਨਾਲ ਹੀ ਇਹ ਸਾਰੇ ਜਿਹੜਾ ਸੁਸਾਇਟੀ ਹੈ ਉਹਨੂੰ ਵੀ ਪਤਾ ਲੱਗਦਾ ਵੀ ਜਿਹੜਾ ਬੰਦਾ ਸਮਰਾਲੇ ਦਾ ਜਾਂ ਆਪਣੇ ਘਰ ਦਾ ਜਾਂ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਕੇ ਆਉਂਦਾ ਹੈ ਉਹਨੂੰ ਕਿਸ ਤਰੀਕੇ ਸਾਰੇ ਗੱਲ ਨਾਲ ਲਾਉਂਦੇ ਨੇ। ਸੋ ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ ਜਦੋਂ ਇਸ ਉਮਰ 'ਚ ਵੀ ਆ ਕੇ ਉਹ ਖੇਡ ਦਾ ਪਿਆਰ ਜਿਹੜਾ ਹੈ ਇਹਨਾਂ ਨੂੰ ਦਿੱਲੀ ਤੱਕ ਹੋਰ ਦੂਰ ਦੂਰ ਥਾਵਾਂ 'ਤੇ ਲੈ ਕੇ ਜਾਂਦਾ ਹੈ। ਸੋ ਬਹੁਤ ਖੁਸ਼ੀ ਦੀ ਗੱਲ ਔਰ ਮੈਂ ਆਸ ਕਰਦਾ ਵੀ ਆਉਣ ਵਾਲੇ ਸਮੇਂ 'ਚ ਇਹ ਹੋਰ ਇਸ ਤਰੀਕੇ ਮੱਲਾਂ ਗੇਮਾਂ ਕਰਨ। ਤੀਜੀ ਖੇਲੋ ਮਾਸਟਰ ਗੇਮ ਚੈਂਪੀਅਨਸ਼ਿਪ ਹੈ ਜਿਹੜੀ 2023 ਦਿੱਲੀ ਵਿਖੇ ਹੋਈ ਆ, ਜਿਹਦੇ ਵਿੱਚ ਪੰਜਾਬ ਦੀਆਂ ਦੋ ਟੀਮਾਂ, ਇੱਕ 45 ਸਾਲ ਵਾਲੀਆਂ, ਇੱਕ 55 ਸਾਲ ਵਾਲੀਆਂ, ਦੋ ਟੀਮਾਂ ਗਈਆਂ ਖੇਡਣ ਵਾਸਤੇ ਉੱਥੇ ਮਾਸਟਰ ਗੇਮ ਦੇ ਵਿੱਚ, ਜਿਹਦੇ ਵਿੱਚ ਸਾਡੇ ਸਮਰਾਲੇ ਹਲਕੇ ਦੇ 9 ਪਲੇਅਰ ਖੇਲੇ ਔਰ ਉਹਦੇ ਵਿੱਚੋਂ ਜਿਹੜੀ 45 ਸਾਲ ਦਾ ਸੀ ਉਹਦੇ ਵਿੱਚੋਂ ਸਿਲਵਰ ਮੈਡਲ ਲੈ ਕੇ ਆਏ ਨੇ, 55 ਸਾਲ ਵਾਲੀ ਦੇ ਵਿੱਚੋਂ ਗੋਲਡ ਮੈਡਲ ਮਿਲਿਆ। ਇਹਦਾ ਅੱਜ ਫੰਕਸ਼ਨ ਕਿੰਡਰਗਾਰਟਨ ਸਕੂਲ ਦੇ ਵਿੱਚ ਉਹਨਾਂ ਦਾ ਸਨਮਾਨ ਕਰਨ ਵਾਸਤੇ ਪਲੇਅਰਾਂ ਦਾ ਰੱਖਿਆ ਗਿਆ, ਜਿਹਦੇ ਵਿੱਚ ਸਾਡੇ ਹਲਕੇ ਦੇ ਬਹੁਤ ਸਾਰੇ ਸਨਮਾਨਯੋਗ ਜਗਜੀਵਨ ਸਿੰਘ ਖੀਰਨੀਆਂ, ਕਰਨਵੀਰ ਸਿੰਘ ਪ੍ਰਧਾਨ ਜਿਹੜਾ ਹੈਗਾ ਸਾਡੇ ਨਗਰ ਕੌਂਸਲ ਦੇ, ਅਤੇ ਹੋਰ ਬਹੁਤ ਸਾਰੇ ਸਨਮਾਨਯੋਗ ਸ਼ਖਸੀਅਤਾਂ, ਗੁਰਵੀਰ ਸ਼ਾਹੀ ਕਾਲਜ ਵਾਲੇ ਅਤੇ ਕਿੰਡਰਗਾਰਟਨ ਸਕੂਲ ਵਾਲੇ ਐਡਵੋਕੇਟ ਦਲਜੀਤ ਸ਼ਾਹੀ, ਬਹੁਤ ਸਾਰੇ ਸਨਮਾਨਯੋਗ ਜਿਹੜੇ ਸਾਡੇ ਹਲਕੇ ਦੇ ਆਗੂ ਸੀ ਉਹਨਾਂ ਵੱਲੋਂ ਸਨਮਾਨ ਕੀਤਾ ਗਿਆ ਇਹ ਪਲੇਅਰਾਂ ਦਾ ਅੱਗੇ ਵਾਸਤੇ, ਤਾਂ ਕਿ ਸਾਡੀ ਨਵੀਂ ਪਨੀਰੀ ਵੀ ਇਹਨਾਂ ਨੂੰ ਦੇਖ ਦੇਖ ਕੇ ਉਤਸ਼ਾਹ ਦੇ ਨਾਲ ਖੇਡਾਂ ਬਦਲ ਲੱਗੇ, ਨਸ਼ੇ ਦਾ ਜਿਹੜਾ ਕੋਹੜ ਚੱਲਿਆ ਪੰਜਾਬ ਨੂੰ ਉਹ ਤੋਂ ਦੂਰ ਹੋ ਸਕੇ। ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ, ਅਸੀਂ ਰਲ ਮਿਲ ਕੇ ਸਨਮਾਨ ਕੀਤਾ। ਮੇਰਾ ਨਾਮ ਕਮਲਜੀਤ ਸ਼ਾਹੀ, ਮੇਰੇ ਨਾਲ ਮੇਰੇ ਸਾਥੀ ਨੇ ਰੁਪਿੰਦਰ ਸਿੰਘ ਗਿੱਲ, ਅਤੇ ਅਸੀਂ ਖੇਲੋ ਮਾਸਟਰ ਦੇ ਵਿੱਚ ਜਿਹੜੀਆਂ ਤੀਜੀਆਂ ਹੋਈਆਂ ਨੇ ਨੈਸ਼ਨਲ ਗੇਮਸ ਦਿੱਲੀ ਦੇ ਵਿੱਚ, ਉੱਥੇ ਅਸੀਂ 45 ਦੇ ਵਿੱਚ ਅਤੇ 55 ਦੇ ਵਿੱਚ ਦੋ ਟੀਮਾਂ ਪੰਜਾਬ ਵੱਲੋਂ ਗਈਆਂ ਸੀਗੀਆਂ। ਜਿਹੜੀ 45 ਦੀ ਟੀਮ ਹੈ ਉਹਨੇ ਸਿਲਵਰ ਮੈਡਲ
जितया तो फस्ट ओवर शिमले की टीम सी हिमाचल की 55 दे विच साडी टीम जिहड़ी आ गोल्ड मैडल जित के आई है। तो बाकी मेरे साथी ने जिहड़े साडी टीम दे विच चार ओलंपियन खेल रहे सीगे ते बड़ी वधिया जिहड़ी असीं इह गेम जित के अपने वापस आए हाँ। इहदे विच मैं एक एडिशन करनी चाहुंदा कि इहदे विच 7 प्लेयर जिहड़े सीगे समराले दे सी। मोस्टली मुकाबला जिहड़ा पंजाब दा सीगा 55 दे दा साडी बहुत अपर हैंड सीगा। जिहड़ा पहला मैच असीं जित्तिया 11-0 ते जित्तिया सीगा ते फाइनल दे विच वी असीं 2-0 ते जित्तिया। 45 दे विच मुकाबला बहुत सख्त सीगा, उन्हां दी टीम तों असीं एक मैच जिहड़ा फाइनल मैच लूज़ कीता 1-0 ते असीं हारे ते साडा सिल्वर मैडल आया ते जिहड़ा हिमाचल सीगा ओह गोल्ड लै के पहले नंबर ते रहा। दिल्ली विखे मास्टर गेम्स होईआं ने उहदे विच साडे समराले शहर की इलाके की टीम आ जिहड़ी हाकी की 45 साल 55 साल ਇਹ ਖੇਡਣ ਗਈ ਸੀ ਉਹਦੇ ਵਿੱਚ ਤੇ ਦੋਨੋਂ ਜਿਹੜੇ ਮੈਡਲ ਆਏ ਨੇ ਉਹਦੇ ਵਿੱਚ ਮੈਂ ਸਾਰੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਆਪਣੀ ਪਾਰਟੀ ਵੱਲੋਂ ਤੇ ਸਮਰਾਲੇ ਇਲਾਕੇ ਵੱਲੋਂ ਕਿਉਂਕਿ ਜਿਹੜੇ ਖਿਡਾਰੀ ਨੇ ਸਾਰੇ ਮੈਂ ਸਮਝਦਾ ਕਿ ਰਾਸ਼ਟਰੀ ਅੰਤਰਰਾਸ਼ਟਰੀ ਖਿਡਾਰੀ ਨੇ ਸਾਰੇ ਇਹ ਪਹਿਲਾਂ ਆਸਟ੍ਰੇਲੀਆ ਵੀ ਖੇਡ ਕੇ ਨੇ ਉੱਥੇ ਵੀ ਮੈਡਲ ਜਿੱਤ ਕੇ ਲੈ ਕੇ ਆਏ ਨੇ ਔਰ ਵੱਖ ਵੱਖ ਮੈਂ ਸਮਝਦਾ ਕਿ ਇਹ ਜਿਹੜੇ ਨਗਰਾਂ ਤੋਂ ਇਲਾਕੇ ਤੋਂ ਸ਼ਹਿਰ ਤੋਂ ਨੇ ਜਿਹੜੇ ਖਿਡਾਰੀ ਨੇ ਇਹ ਮੈਂ ਸਮਝਦਾ ਨੌਕਰੀ ਵੀ ਕਰਦੇ ਨੇ ਟੀਚਰ ਵੀ ਨੇ ਡਾਕਟਰ ਵੀ ਨੇ ਵੱਖ ਵੱਖ ਮੈਂ ਸਮਝਦਾ ਕਿ ਜਿਹੜੇ ਇਹ ਗੇਮਾਂ ਦੇ ਵਿੱਚ ਆਪਣਾ ਭਾਗ ਲੈਂਦੇ ਨੇ ਇਹਨਾਂ ਨੇ ਮੈਂ ਸਮਝਦਾ ਕਿ ਬਹੁਤ ਵੱਡਾ ਜਿਹੜਾ ਵੱਡਾ ਟੂਰਨਾਮੈਂਟ ਹੋਇਆ ਸੀ ਉਹਦੇ ਵਿੱਚ ਗੋਲਡ ਮੈਡਲ ਅਤੇ ਸਿਲਵਰ ਮੈਡਲ ਜਿੱਤ ਗਏ ਨੇ। ਅੱਜ ਇਹਨਾਂ ਦਾ ਸਨਮਾਨ ਰੱਖਿਆ ਗਿਆ ਸਾਰੇ ਇਲਾਕੇ ਵੱਲੋਂ ਸ਼ਹਿਰ ਵੱਲੋਂ ਅੱਜ ਇਹਨਾਂ ਦਾ ਸਨਮਾਨ ਕਰਦੇ ਹੋਏ ਅਸੀਂ ਬਹੁਤ ਹੀ ਖੁਸ਼ੀ ਮਹਿਸੂਸ ਕਰਦੇ ਹਾਂ ਇਹਨਾਂ ਨੂੰ ਲੱਖ ਲੱਖ ਰੁਪਏ। ਆਪਣਾ ਨਾਮ ਸਵਾਗਤ ਕੀਤਾ ਗਿਆ ਹਾਕੀ ਟੀਮ ਦਾ ਕੀ ਕਹਿਣਾ ਚਾਹੋਗੇ? ਮੈਂ ਐਡਵੋਕੇਟ ਦਲਜੀਤ ਸਿੰਘ ਸ਼ਾਹੀ। ਅੱਜ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਮਰਾਲੇ ਸ਼ਹਿਰ ਦੇ 9 ਪਲੇਅਰ ਜਿਨ੍ਹਾਂ 'ਚੋਂ 10ਵਾਂ ਪਲੇਅਰ ਪਿੰਡ ਰਾਮਪੁਰ ਨੇੜੇ ਉਹਦਾ ਸੀਗਾ ਅਤੇ ਉਹ ਦਿੱਲੀ ਤੋਂ 55 ਸਾਲ ਦੀ ਟੀਮ ਔਰ 45 ਸਾਲ ਵਾਲੀ ਟੀਮ ਦੇ ਵਿੱਚ ਗੋਲਡ ਔਰ ਸਿਲਵਰ ਮੈਡਲ ਲੈ ਕੇ ਆਏ ਨੇ। ਇਹ ਤੀਜਾ ਖੇਲੋ ਭਾਰਤ ਜਿਹੜਾ ਉੱਥੇ ਮੈਚ ਹੋਇਆ ਸੀਗਾ ਉਹਦੇ ਵਿੱਚੋਂ ਇਹ ਇਹਨਾਂ ਨੇ ਸਾਰੇ ਇੰਡੀਆ ਦੇ ਵਿੱਚੋਂ ਇਹ ਗੋਲਡ ਜਿੱਤਿਆ ਹੈਗਾ ਔਰ ਸਮਰਾਲੇ ਦੀ ਉਹ ਸਾਰੀ ਟੀਮ ਸੀਗੀ। ਇਸ ਕਰਕੇ ਸਮਰਾਲੇ ਇਲਾਕੇ ਦੇ ਲੋਕਾਂ ਦਾ ਇਹ ਫਰਜ਼ ਬਣਦਾ ਸੀਗਾ ਕਿ ਇਸ ਟੀਮ ਦੇ ਆਉਣ 'ਤੇ ਉਹਨਾਂ ਦਾ ਸਵਾਗਤ ਕਰੀਏ। ਇਸੇ ਕਰਕੇ ਅੱਜ ਜਿਹੜਾ ਫੰਕਸ਼ਨ ਕੀਤਾ ਹੈਗਾ ਅਸੀਂ ਔਰ ਇਸ ਸਵਾਗਤ ਦੇ ਵਿੱਚ ਸਾਡੇ ਨਾਲ ਸਾਬਕਾ MLA ਜਗਜੀਵਨ ਸਿੰਘ ਖੀਰਨੀਆ, ਕਰਨਵੀਰ ਸਿੰਘ ਢਿੱਲੋਂ, ਸਰਦਾਰ ਅਮਰੀਕ ਸਿੰਘ ਢਿੱਲੋਂ ਔਰ ਜਗਤਾਰ ਸਿੰਘ MLA ਮੌਜੂਦਾ ਨੇ ਸ਼ੁਭਕਾਮਨਾਵਾਂ ਭੇਜੀਆਂ ਹੈਗੀਆਂ ਨੇ। ਉਹ ਆ ਮੂਹਰੇ ਹੋ ਕੇ ਉਹਨਾਂ ਨੇ ਸਵਾਗਤ ਕੀਤਾ। ਮੈਨੂੰ ਲੱਗਦੀ ਹੈ ਸਾਰੇ ਸਮਰਾਲੇ ਵੱਲੋਂ ਮੈਂ ਫਿਰ ਤੋਂ ਸਾਰੇ ਪਲੇਅਰਾਂ ਨੂੰ ਬਹੁਤ ਬਹੁਤ ਮੁਬਾਰਕ ਪੇਸ਼ ਕਰਾਂ।